بسم الله الرحمن الرحيم بلند صلوات على محمد الحمد لله رب العالمين الصلاة والسلام على سيد الأنبياء والمرسلين جندے بارے سوچنا چاہیے جو ہے آو بسم اللہ محمد مصطفیٰ تاجدار مدینہ کائنات دے بادشاہ پوچھے فجر ویلے مسجد نبوی چ بھائی اے محلے والے نماز کیوں نہیں پڑھن آؤں انہیں آخیا بھائی یہ مولا نماز کی پڑھنی بھائی میں گلی چودی کتا رکھے ہے این کہ میں تم سفر کرانا اگے میں نان سٹاپ جا کر ٹھیک ہے نا گل سن لو بعد لین جانے حسین جانے ان شاء اللہ 7 اکتوبر ہندو آنا مولا کتا رکھے ہے سرکار فرمائے کمبر سلمان جی مالک کتا اتنے ہے سلمان چپ کر گیا تے سر کھڑکن لگا آدھا مولا کتا ایتھے ہے میں سوچنا با میں تے کمبر بندے بھی بڈھے ہاں لنگ دے بھی ایتھوں ہی ہاں سانو نہیں لڑدا مولا صاحب ایک نا ایک جملہ بندے زبان زدے خاص عام کیتا ہے ان زبان چا دیکھاں اذاکر آدھے نہیں ان زبان چا دیکھاں غلط ہے زبان اگے ہی ہے تے ہے بھی بڑی ساری یہ بولن دی طاقت دے تے چالے دے کولو پوچھ لینی ہاں کون ہے بادشاہ فرمایا وہ سارے اور جڑے زخمی نے محلے والے انہوں نے بلاؤ وہ بھی آ گئے جی کمبر کیڑا یہودی دے گھر مولا آ نواں لیا کھڑکاؤ بوا اور یہودی گارے اس آگے جی گارا چوری ارشد صاحب جب آخر نا گارا انہیں آخیا باہر آ جا اللہ دی کلی رحمت ٹر کے رشتے دار سمیت ملن آ گئی آ کوئی بیٹھا بولن والا اے میرا بھائی مرید حسین پیر پپو شاہ جی مین پیدا ماڑا ہوئے ہیں میں کہ ملک اساق دا تین ایک فون آ گیا تو گھروں ہی نہیں نکلنا اے میں ڈیٹھا جڑا منٹ رہے ہیں تو شیاں نے بھی تکلیف نہیں دیتی کلے والی جانا تو یہ کام جانا ٹھیک ہے تو یہ کتا قتل ہوا ہے وہ سانو مینو اس تو پہلے انٹیلیجنس نے گرفتار کیا مجھے لے کے گیا سن ایک سیل تھے کوٹے تو اگے اور 9 دن میں اندر اتھے رہا وہ بعد انہوں میں آپ ہی چھڈیا وہ میں دن تم یہ ساڈے منٹا کیوں نہ کرتا میں کہ میں کیتے کچھ نہیں یا تو کتا مار لین دے ہونا اجے پہلو ہی اچھا وہ مینو بعد پتا لگا کہ انہیں بندے جڑے 9 دن نپے نے یہ چوری رکھے نے یہ بندے انہوں تو چھپائے نے بھائی کتیا بونکنا پتہ مسکین شیعہ نہ قابو آ جا نہیں گل نہیں سمجھے آئے صدقے جاوا پھر رسول دا پتر جی مارے نا وہ پھر انج مرد ہے کوئی ٹالی نال پیو پتر کٹھے ہی مر گئے تو ڈر مین کسی کا بھی نہیں مینو انہیں لاہور گام میں شاخیا جی نہ لویا میں کہ کیوں کیوں نہ لوا جزیر کی لگ دے اس کا لانت پاؤ میں کہ مولوی سے بھی لانت پاؤ فدیق ہے تو پھر فدیق ہے شیعہ دعا کر چھڑے دے مدد کرنے والی علی بادشاہ دی جان کہ دعا کرے گا جعفر تیار میں آخیا میں موٹا بڑا میں کہ دعا کرے ترا سو دو دا پرچہ ہو جائے آپ لسا ہو جائیں اے زمینداروں پتا کتنے مہینے کا سو ہوں تو میرے کو 20 باری پوچھے تے باقی آ میری جوانی آ جی میں تین سنان لگا ٹھیک ہے
باہر یہودی باہر آ گیا تو سا ناراض نہیں ہونا تھوڑی جوانیاں واسطے تھوڑی زندگیاں واسطے میں ہر وقت دعا گو ساڈے جا ذاکر مولوی مر جان کوئی مسئلہ نہیں آزادار زندہ باد ٹھیک ہے جی ہاں آزادار زندہ باد مجلس آزادہ ثواب سید منظور حسین شاہ صاحب قبلہ شہید ملت وفا سرکار کلے وال نو پہنچے اور میرے بھائی دور تو آئے تحصیل فالی چوہدری ارشد رانجا صاحب اور پپو شاہ صاحب دیگر میرے صاحبان سردار تسی سلامت رہو کائنات دے بادشاہ فرمایا باہر آ وہ باہر آئے مولوی صاحب باہر آ کے پیرا تے زمین تے لایا مولا حکم کرے آ میں ٹر کے باویں میں یہودی ہاں میں جاننا تیری عظمت تے توقیر کیا ہے توجہ ہے کائنات دے بادشاہ فرمایا اے گلاں چھڈ کتاب کا نام ہے کوکب دری لکھن والے مولوی کا نام ہے ملا سالیا کشفی حنفی سنی بابے فضائل علی دے وچ دوجا فضائل جڑا لکھیا ہے مولوی نے وہ لکھیا جڑا میں پہ پڑھنا جلدی سمجھ آ گئی ہاں جی سنیا میں کتا رکھے مولوی جی تسی سمجھ گئے کافی جی سنیا کتا رکھے نبی دے سجے کے پہ ویکیا تھا جی تسی امیر آدمی ہو ایک میں بھی رکھے صدقے جاواں گلا نہ کرو گلا نہ کر جا لے کے آ وہ لے کے وہ کتھے وہ گوٹ وچ مولا پرلی نکی جی کوٹھڑی چ لیا پٹے چ نپے بوٹے جی میں مجلس پڑھنے کی جاچ ہے میں تے ساؤنڈ دا من کام ایتھو انج کر کے نپے ہے کتے نے جی اتوں نپیا کتے نو لے کے مولوی صاحب ٹر پے درمیان چ رہے تو اتوں ایک بزرگ بولے اور سکے مولا ہوں ان یہ نہ آخیا چڈ دے مولا وہ کنت منہ رکھ فرمایا کیوں وہ سکے مولا کتے بندے سنیانے ہیں کتے اجے بھی نہیں سمجھے جی شیاں گل نہیں سمجھنی تو قوم دسو جی جا کے گل کریے کتے بندے بندے کتے کتے سنجانے نے نبی پاک فرمایا آج میں مولوی جی گل دسنا چاہنا اوے کتا چھڈ دے میں یہ میرے محترم نوجوان سیدا غیر سیدا شیعہ سنیا وہی دسنا چاہنا اس بابے رشتہ داری بھی کیتی ہے اجے محمد تے یقین نہیں با محمد کول ہووے نہ کتا لڑتا ہے نہ سپ لڑتا ہے سارے جیو ہاں عالمین دے شہنشاہ فرمایا ہوئے کتا چھڑ دے کتا چھڑیا کتا دوڑیا نبی پاک دے پیرا والی جاتے مٹی دے منہ رکھیا پیر اگے کر رہا زمیندار لوگ تے اس ویلے پورے پنجاب دی نمائندگی ہے کتا چھڈیا کتا پریم چ ہوے تے دتا اگا کٹدا ہے تے دو پیچھے کٹدا اگے بہ گیا سرکار مارے انہاں کیوں لڑنا ہے سلیمان کمر ہتھ بن کے کہندے سی تیرے نوکراں ہے تیرے لگدے نے منگدا میں کچھ نہیں ان زبان اگے ایڈی وڈی دے کول ان بولن دی طاقت تے اے دے کولوں پوچھئے اے لڑدا کیوں ہے اے کردے کی سرکار اے انج اشارہ کیتا کتے نوں بولن دی طاقت مل گئی بول بھائی کیوں لڑنا ہے آ لے جندے بارے سوچنا چاہیدا نہیں تے اوندے بارے سوچ دے گلا کر کے اے دل صفدر دا وال مسجد دائی رسول اللہ اے جرم جرم دے بے غیرت کیوں نجف نشانو سپیکر نہیں میں تیرا ٹھیک چل دے پہ نہیں صحیح نا ہاں ہا
हसन अलैहि सलाम मैं आज तक नहीं आख्या आ जा भाई जे तू ड्राइवर है तो मेहरबानी कर मेरी तरबाई का सिर लै गई है। हसन अलैहि सलाम शाह रूम ने खत लिखे एक लेने शाम जे मुला ने ना खास करके शहर दिया मजलसा से यह पैदे किसी कुछ ना आखो। अगले दिन मशे को भोरे पड़े मैं मौलवी जी रख लो उन्होंने उठ के यजीद ने भी कुछ ना आखी उस अगर रुकने वाले तू डाडा मैं क्या मैं डाडा नहीं इतने सैयदादे मजलस च मौजूद ने तो जे यजीद ते भी लानत नहीं पानी तो फिर पढ़ो राम राम लोड़ ही कौन अगे यजीद का शजरा मिला लो यजीद किदा किदा रिश्तेदार है जिदा जिदा यजीद रिश्तेदार है ओदे ते भी लानत। जी मैं एक मूंह च रख लव कमाल गल तवज्जो है मैनू ये दसो समझ आ रही है गल की नहीं नहीं तवज्जो आवाज आ रही है आ रही है। अच्छा हसन अलैहि सलाम अमीर की तरफों अमीर लजपाल की तरफों लजपाल पलीत दे पास्यों पलीत लाइन दे पास्यों लाइन ए शाम चो टुरे है हसन मौला कूफे चो टुरे इंटेलीजेंस यजीद ने तेज की पिछों रिपोर्ट ली हसन टुरे है कि नहीं गल समझ आ गई फिर कसीदा समझ आ जाए तकी कसीदा बड़ा मजेदार बड़ा सोहना उन्हें आख्या जी हुसैन हसन टुरे है उन्हें आख्या जी अजय नहीं टुरे उन्हें आख्या घोड़े बजाओ बजाओ घोड़े रूम जाना ही ना रूम हसन टुरे अजय मेरा ख्याल है सईदां दे आउण दा इरादा ही कोई क्यों हसन अपने प्यो दे जानू दे नाल बैठे अच्छा रूम दरबार दे सामने टुर गए पुछया हसन टुरे है उन्हें आख्या नहीं दरवाजा खुलिया अगे वेखे कि जहरा दा चन सुरां दी कुर्सी ते मुस्कुरा रहा नौकर नूं आदा ए गलत खबरां देंदा रहे उस अगे खबरां गलत नहीं दित्तियां पहले अपना प्यू वेख फिर ओदा प्यू ते नाना वेख तेरे प्यो नूं ते पिंडी बटियां को नहीं जानदा ओदा प्यो अरश ते टुर जांदा है वापस आ जांदा है 1000 रात 1000 रात 18000 साल दी हो जाए बह गए कुर्सियां ते सुनहरी कुर्सियां वगैरह वगैरह सवाल जवाबात दे वक्त आ गए यजीद नूं बुलाया गया यजीद नूं बुलाया शायरूम ने शायरूम बुला के आओ बिस्मिल्लाह आओ जी आओ वसीम अब्बास जी जियो जिंदगी दराज अच्छा जियो जिंदगी दराज ओ मुर्शिद पाक भी आ गया ने वाह जी वाह है इजाजत मैं शुरू करा नौकरी कसीदा वसीम बास बड़ा सोहना पढ़न लगा ये तलफज एदिया लैना एदी सैटिंग जरा वेखी यजीद नू तस्वीर अंदर विखाइया ए कौन है मैं नहीं जानता हो सके मन सच्चा तो प्यो पुत्र दोवें हो है बड़े सच्चे हो अच्छा जी ए कौन है कोई ना सरकार हसन अलैहि सलाम नू लैके आया हूँ जरा मेरे लिए वेखना आ बेली है आ वेड़ है अगे बरामदा है अगे कमरा जिदे विच तस्वीर ने यजीद नू विखाया है ते पता नहीं लगा इमाम हसन वेड़े विच आके आदे ने ओ जिहड़ियां अंदर तस्वीर रखियां नहीं ना
ਉਹ ਬਾਹਰ ਲੈ ਆ। ਉਹਨਾਂ ਬਾਹਰ ਵਾਲਿਆਂ ਬੰਦੇ ਨੂੰ ਵੀ ਪਤਾ ਲੱਗੇ ਤੂੰ ਪੁੱਛਿਆ ਕੀ ਏ, ਅਸਾਂ ਦੱਸਿਆ ਕੀ ਏ, ਸੱਚਾ ਪਿਓ ਕਿਹਦਾ ਹੈ, ਝੂਠਾ ਪਿਓ ਕਿਹਦਾ ਹੈ। ਤਸਵੀਰਾਂ ਬਾਹਰ ਆ ਗਈਆਂ, ਬਾਹਰ ਲਾ, ਉਹਨਾਂ ਬੰਦੇ ਨੂੰ ਪਤਾ ਲੱਗੇ ਰਸ਼ ਕਿਉਂ ਏ, ਇਹ ਤੂੰ ਮੁਰਗੇ ਕਿਉਂ ਪਕਾਏ ਨੇ, ਇਹ ਤੂੰ ਟੁੱਕਰ ਕਿਉਂ ਪਕਾਇਆ ਹੈ, ਇਹ ਮੁਲਕ ਕਿਉਂ ਬੁਲਾਇਆ ਹੈ। ਰਾਜਾ ਸਾਹਿਬ ਅੱਜ ਤਸਵੀਰਾਂ ਬਾਬਾ ਜੀ ਲੱਗ ਗਈਆਂ ਦੀਵਾਰ ਨਾਲ, ਪੀਰ ਪਪੂਸ਼ਾ ਜੀ ਇਹ ਜਿਹੜੀ ਤੇਰੇ ਹੱਥ ਵਿੱਚ ਛੜੀ ਹੈ ਨਾ, ਇਹ ਮੈਨੂੰ ਦੇ। ਛੜੀ ਨੱਪ ਲਈ ਸਰਕਾਰ ਇਸਮ ਮੌਲਾ ਨੇ, ਅਤੇ ਬਾਦਸ਼ਾਹ ਸ਼ਾਹਰੂਮ ਦੇ ਮੁਖਾਤਬ ਹੋ ਕੇ ਜਿਹੜੀ ਗੱਲ ਕੀਤੀ ਸੁਣਾਵਾਂ। ਜਿਨ ਕੀ ਤਸਵੀਰ ਤੂੰਨੇ ਦਿਖਾਈ, ਤਸਵੀਰ ਤੋਂ ਕੱਪੜਾ ਹਟਾ। ਤਸਵੀਰ ਕਿਸ ਦੀ ਆਈ? ਹਜ਼ਰਤ ਮੂਸਾ ਅਲੈਹਿ ਸਲਾਮ ਦੀ। ਸਰਕਾਰ ਹਸਨ ਮੁਸਕੁਰਾ ਕੇ ਫਰਮਾਉਂਦੇ ਨੇ, ਇਸ ਪਾਸ ਇਸ ਇੱਕ ਸ਼ੇਰ ਹੋਰ ਸੁਣੋ। ਬੜੇ ਪਿਆਰਾ ਬੇਟਾ, ਅਜ਼ੀਜ਼, ਬਿਹਤਰੀਨ ਮਦਾ ਖਾਨ ਸਰਕਾਰ ਦਾ ਅਸੀਮ ਅੱਬਾਸ ਤਸ਼ੀਫ ਲੈ, ਠੀਕ ਹੈ। ਮੈਂ ਇੱਕ ਹੋਰ ਕਸੀਦਾ ਪੜ੍ਹ ਕੇ, ਅਤੇ ਹੁਣ ਫਰੀਦ ਕੇ ਜਿੰਨੀ ਨਾਥ ਲੰਮੀ ਪੜ੍ਹੀ ਤਾਂ ਬੰਦਾ ਪਿੰਡੀ ਫਟੀਆਂ ਟੁੱਟਦਾ ਟੁੱਟ ਜਾਂਦਾ। ਠੀਕ ਹੈ, ਮੇਰਾ ਵੀਰ ਹੈ, ਅੱਲਾਹ ਦੀ ਜ਼ਿੰਦਗੀ ਕਰੇ। ਹਾਂ, ਅੱਬਾਸ ਸਰਕਾਰ ਦੁਨੀਆਂ 'ਤੇ ਆਏ, ਮਲੈਕਾ ਨੇ ਰੁਕ ਰੁਕ ਕੇ ਅੱਬਾਸ ਦੁਨੀਆਂ 'ਤੇ ਆਏ, ਹਾਲਾਤ ਕੀ ਹੋਏ, ਨੇੜੇ ਮੁਕਾ ਜੀ, ਕੀ ਖਿਆਲ ਹੈ। ਅਲੀ ਦੀ ਤਸਵੀਰ ਵੇਖ ਕੇ ਸਾਹਿਬ ਮਲੈਕਾ ਨੇ ਰੁਕ ਰੁਕ ਕੇ, ਹੂਰਾਂ ਨੇ ਚੁੱਕ ਚੁੱਕ ਕੇ, ਛਜਰੇ ਤੂਬਾ ਤੋਂ ਫੁੱਲ ਨਿਸ਼ਾਵਰ ਕੀਤੇ ਜਾ ਰਹੇ ਹਨ। ਆਸ਼ਮੀ ਖੁਸ਼ ਮਲੰਗਾਂ ਦੀਆਂ ਧਮਾਲਾਂ, ਅਰਸ਼ਾਲਾ ਆਇਆ ਥਾਬਲ ਵਾਲਿਆ, ਬਰੀਕ ਜਿਹਾ ਜੁਮਲਾ ਪੜਨ ਲੱਗਾ। ਰੁਸਤਮ ਕਾ ਬਦਨ ਜ਼ੇਰੇ ਕਫਨ ਕਾਂਪ ਰਹਾ ਹੈ ਕਿਉਂ, ਅਲੀ ਦੀ ਤਸਵੀਰ
ਮੌਲੀ ਸਾਹਿਬ ਕਿਬਲਾ ਫੜਦੇ ਸਾਨੀ ਪੜਨ ਲੱਗਾ। ਅਗਲੇ ਦਿਨ ਲਾਹੌਰ ਪਿੰਡਾਲ ਫੜਦੇ ਸਾਨੀ 'ਤੇ ਖੜਾ ਹੈ, ਮੈਂ ਖੜਾ ਮੇਰੇ ਪਾਸੇ ਬਾਅਦ ਏ ਸਲਾਮ ਹੋ ਜਾ ਸਨ ਫੜਦੇ ਸਾਨੀ ਸੁਣ ਲਓ, ਫੜਦੇ ਸਾਨੀ ਸੁਣਾ ਵਾ, ਯਾਨੀ ਇਹਦੀ ਅਗਲੀ ਲਾਈਨ ਸੁਣਾ। ਅਲੀ ਦੀ ਤਸਵੀਰ ਵੇਖ ਕੇ ਲੁਤਫਾਇਆ ਫਰਦੇ ਸਾਨੀ ਦਾ, ਤੁਹਾਨੂੰ ਮੇਰਾ ਲੁਤਫਾਇਆ ਨਹੀਂ ਆਇਆ, ਮੈਨੂੰ ਤੁਹਾਡਾ ਬੜਾ ਲੁਤਫਾਇਆ। ਤੁਹਾਨੂੰ ਅਰਸ਼ ਆਜ਼ਮ ਦਾ ਮਾਲਕ ਰੰਗ ਲਾਵੇ। ਇਹ ਸ਼ਮਾਉਨ ਯਹੂਦੀ ਏ, ਰੂਮ ਦਾ ਰਹਿਸ਼ੀ ਏ, ਰੂਮ ਦੇ ਸ਼ਹਿਨਸ਼ਾਹ ਦਾ ਪਰਵਰਦਾ ਕੁੱਤਾ ਹੈ। ਤਵੱਜੋ ਨਹੀਂ ਫਰਮਾਈ, ਰੂਮ ਦੇ ਸ਼ਹਿਨਸ਼ਾਹ ਦਾ ਪਰਵਰਦਾ ਹੈ ਇਹ, ਤਵੱਜੋ ਹੈ। ਰੂਮ ਚੋਂ ਲਈ ਨੇ ਸ਼ਾਮ ਨੇ ਬੁਲਾਇਆ, ਆਓ ਜੀ ਮੇਰੇ ਬਜ਼ੁਰਗ ਆ ਗਏ ਜਨਾਬੇ ਸੈਯਦ ਮਦਾ ਹੁਸੈਨ ਸ਼ਾਹ ਸਾਹਿਬ। ਸਰਦਾਰ ਜ਼ਾਕਰ ਫਿਰ ਸੈਯਦਾਦਾ, ਅਸਲੀ ਸੁਲਤਾਨੁਲ ਜ਼ਾਕਰੀਨ ਦੀ ਪੱਗ ਦਾ ਹੱਕਦਾਰ। ਬਾਬਾ ਜੀ ਮੈਂ ਕੀ ਅਰਜ਼ ਕੀਤਾ ਹੈ, ਮੈਂ ਕਹਿੰਦਾ ਅਸਲੀ ਸੁਲਤਾਨੁਲ ਜ਼ਾਕਰੀਨ ਦੀ ਪੱਗ ਦਾ ਹੱਕਦਾਰ ਜੀ। ਤਵੱਜੋ ਹੈ, ਇਹ ਹੱਕ ਬਣਦਾ। ਸ਼ਮਾਉਨ ਯਹੂਦੀ ਲੈਨੇ ਸ਼ਾਮ ਨੇ ਬੁਲਾਇਆ, ਆ ਜਾ। ਆਇਆ ਉਸ ਆਖਿਆ, ਇਹ ਇਨਾਮ ਰਾਏ ਬਸਰੇ ਦੀਆਂ ਜਾਗੀਰਾਂ, ਕੰਮ ਕੀ ਕਰਨਾ? ਉਸ ਆਖਿਆ, ਪਹਿਲਵਾਨ ਮਦੀਨੇ ਜਿਹਦਾ ਨਾਂ ਹੈ ਅਲੀ, ਉਸ ਨੂੰ ਮਾਰਨਾ ਹੈ ਤੇ ਜੇ ਜ਼ਿੰਦਾ ਲੈ ਆਵੇ ਤਾਂ ਜਾਗੀਰਾਂ ਡਬਲ ਹੋ ਜਾਣਗੀਆਂ। ਉਹਨੇ ਆਖਿਆ, ਬੜੀ ਗੱਲ ਹੈ ਜੀ, ਲੈ ਆਉਂਦੇ। ਹੱਥ ਨਾਲ ਸੰਗਲ, ਪੈਰਾਂ ਨਾਲ ਸੰਗਲ, ਜ਼ਿਰਾ ਸੀਨੇ ਤੇ ਖੋਦ, ਤਰਕਸ਼, ਤੀਰ, ਕਮੰਦ, ਕਮਾਨਾ ਤੇ ਅਰਸ਼ਿਆਂ ਨਾਲ ਲੈਸ ਹੈ। ਮਦੀਨੇ ਦਾਖਲ ਹੋਇਆ, ਬੱਚੇ ਵੇਖ ਕੇ ਮਦੀਨੇ ਦੇ ਖੇਡਦੇ ਪੈਣ ਡਰ ਕੇ ਨੱਸ ਗਏ, ਇੱਕ ਬੱਚਾ ਨਹੀਂ ਨੱਸਿਆ। ਇੱਕ ਬੱਚਾ ਨਹੀਂ ਨੱਸਿਆ ਤੇ ਨੇੜੇ ਆ ਕੇ ਆਦੇ, ਉਹ ਦੂਜੇ ਜੋ ਨੱਸ ਗਏ ਨੇ ਤੇ ਤੂੰ ਕਿਉਂ ਨਹੀਂ ਨੱਸਿਆ? ਉਹ ਸਕਿਆ, ਜ਼ਰੂਰਤੋਂ ਜ਼ਿਆਦਾ ਲੰਮਿਆ, ਮੈਂ ਨੱਸਣ ਵਾਲੇ ਪਿਉ ਦਾ ਪੁੱਤਰ ਹੀ ਨਹੀਂ, ਮੈਂ ਨੱਸਣ ਵਾਲੇ ਪਿਉ ਦਾ। ਇੱਕ ਸਲਵਾਤ ਮੇਰੇ ਸ਼ਬੀਰ ਦੀ ਦਾਤ, ਨੱਸਣ ਵਾਲੇ ਪਿਉ ਦਾ ਮੈਂ ਪੁੱਤਰ ਹੀ ਨਹੀਂ। ਵੇਖ ਕੇ ਆਦਾ ਬੱਚਾ ਤੇ ਕੋਈ ਸਿਆਣਾ ਲੱਗਦਾ। ਮੁਰੀਦ ਨੇੜੇ ਜਾ ਕੇ ਆਦਾ, ਇੱਥੋਂ ਦਾ ਹੀ ਹੈ ਸਰਕਾਰ, ਮੈਂ ਇੱਥੇ ਇੱਕ ਪਹਿਲਵਾਨ ਜਿਸ ਦਾ ਨਾਂ ਹੈ ਅਲੀ, ਉਹਨੂੰ ਜਾਣਨਾ। ਅਦਨ ਬੜਾ ਇਸ਼ਾਰਾ, ਤੁਸਾਂ ਨਹੀਂ ਸਮਝਣਾ ਤੇ ਮੁਲਕ 'ਚ ਮਜਮੇ ਹੀ ਕੋਈ ਨਹੀਂ। ਗੱਲ ਮੈਂ ਤੁਹਾਡੇ ਮਿਜ਼ਾਜ ਦੀ ਕਰਨ ਲੱਗਾ, ਕਿੱਥੇ ਮਿਲ ਸੀ ਤੇ ਲਾਜਪਾਲ ਫਰਮਾਉਂਦੇ, ਥੋੜ੍ਹਾ ਜਿਹਾ ਤੇ ਤੈਨੂੰ ਇੱਥੇ ਹੁਣ ਹੀ ਮਿਲ ਜਾਏਗਾ। ਪੀਰ ਪੱਪੂ ਸ਼ਾਹ ਜੀ ਖੜਾ ਹੋਵੇ ਹੈਦਰੀ, ਥੋੜ੍ਹਾ ਜਿਹਾ ਇੱਥੇ ਮਿਲ ਜਾਏਗਾ ਤੇ ਬਾਕੀ ਉਹ ਸਾਹਮਣੇ ਗਲੀ ਹੈ। ਕਿਉਂਕਿ ਸ਼ਿਕਾਰ ਤੂੰ ਉਹਦਾ ਹੈ, ਮੈਂ ਤੈਨੂੰ ਆਖਣਾ ਕੁਝ ਨਹੀਂ, ਵਰਨਾ ਮੈਂ ਤੈਨੂੰ ਜਾਣ ਹੀ ਨਹੀਂ ਦੇਣਾ। ਉਹ ਗਲੀ ਹੈ, ਉਸ ਗਲੀ ਚੋਂ ਆਂਜੋਵੇਂ ਦਾ ਸਾਹਮਣੇ ਮੇਨ ਗੇਟ ਲਿਖੇ ਆ, ਕਸਰੇ ਹਜ਼ਰਤ ਅਬੂ ਤਾਲਬ ਅਲੈਹ ਸਲਾਤੋ ਵਸਲਾਮ। ਉਹਦੇ ਵਿੱਚ ਜਿਹੜਾ ਵੱਡੀ ਕੁਰਸੀ ਤੇ ਤਲਵਾਰ ਜੋੜੀ 'ਚ ਲੈ ਕੇ ਬੈਠਿਆ ਹੋਇਆ, ਉਹ ਅਲੀ ਹੋਣਾ ਹੀ, ਬਚਣਾ ਆਪ ਹੀ।
ਉਹ ਜਿਹੜੀ ਮੈਂ ਗੱਲ ਕੀਤੀ ਵੀ ਥੋੜ੍ਹਾ ਜਿਹਾ ਇੱਥੇ ਹੀ ਮਿਲ ਜਾਏਗਾ, ਆਈ ਟੁਰਿਆ ਛਮਾਉਣ, ਲਾਜਪਾਲ ਅੱਬਾਸ ਨੂੰ ਉੱਥੇ ਪੈਰ ਰੱਖ ਲਿਆ, ਪੈਰ ਰੱਖਿਆ, ਉਹ ਜ਼ੋਰ ਲਾਇਆ, ਓਏ ਫਿਰ ਜ਼ੋਰ ਲਾਇਆ, ਉਹ ਤੋਬਾ, ਉੱਥੇ ਖਲੋਤੀ ਇੱਕ ਬੀਬੀ, ਜਿਹਦੇ ਲਵੇ ਕਹਿੰਦਾ ਬੀਬੀ ਥੱਲੇ ਲੈ ਜਾ, ਮੇਰਾ ਸੰਗਲ ਤੇਰੇ ਮਕਾਨ ਦੀ ਛੱਤ ਨਾਲ ਅੜ ਗਿਆ, ਮੈਂ ਰੱਸਾ ਛਿੱਕਣਾ ਹੈ ਸੰਗਲ ਗਦਾ ਹੁਸੈਨ, ਕੰਧ ਡਿੱਗਣੀ ਹੈ, ਤੂੰ ਡਿੱਗਣਾ ਹੈ, ਛੱਤ ਡਿੱਗਣੀ ਹੈ, ਤੂੰ ਮਰ ਜਾਣਾ। ਉਹ ਸਕਿਆ ਮਰਨ ਇਨਸ਼ਾਲਾ, ਪਿਓ ਦੇ ਬੱਚੇ ਮੇਰੇ ਨਾਲ ਨੂੰ ਅੜਿਆ, ਉਹ ਸ਼ਹਿਜ਼ਾਦੇ ਉੱਤੇ ਪੈਰ ਰੱਖੇ ਨੇ, ਸਦ ਕੇ ਜਾਣ ਜੀ ਉਹ ਸਾਰੇ ਹੈ ਡਾਰੀ। ਲਓ ਜੀ ਇਸ ਤੋਂ ਅੱਗੇ ਸ਼ੇਰ ਨਹੀਂ ਪੜ੍ਹਨਾ, ਜੇ ਤੁਸੀਂ ਸੁਣਿਆ ਅਗਲਾ ਸ਼ੇਰ ਮੈਂ ਪੜ੍ਹਸਾਂ, ਮੈਂ ਸ਼ੇਰ ਪੜ੍ਹਨ ਲੱਗਾ। ਪਿੱਛਾ ਪਰਤ ਕੇ ਆਦਾ, ਤੂੰ ਇਨਸਾਨ ਨਹੀਂ, ਭਾਵੇਂ ਤੇਰਾ ਕੱਦ ਛੋਟਾ ਹੈ, ਤੂੰ ਇਨਸਾਨ ਨਹੀਂ, ਤੂੰ ਜਾਂ ਜਿੰਨਾਤ ਚੋਂ ਹੈ ਜਾਂ ਮਲੈਕਾ ਚੋਂ ਹੈ, ਦੋਵਾਂ 'ਚ ਮੈਨੂੰ ਫੈਸਲਾ ਕਰਕੇ ਦੱਸ ਤੂੰ ਕੌਣ ਹੈ। ਸਰਕਾਰ ਮੈਂ ਤੈਨੂੰ ਤਾਰਫ ਕਰਾਵਾਂ, ਤਾਰਫ ਕਰਵਾ ਬਾਦਸ਼ਾਹ ਪਰਮੇਂ ਜਨਮ ਨਾ। ਬਹਾਦਰ ਹਮਲਾ ਕਰੇ ਨਾ ਬਹਾਦਰ, ਹੁਣ ਤੁਹਾਡਾ ਇਨਾਮ ਹੈ ਕਿ ਤੁਹਾਨੂੰ ਸ਼ੇਰ ਦੂਜਾ ਸੁਣਾਇਆ ਜਾਵੇ। ਅਜੇ ਮੈਂ ਜ਼ੋਰ ਲਾਉਣਾ ਹੈ, ਜ਼ੋਰ ਮੈਂ ਨਹੀਂ ਲਾਇਆ, ਜ਼ੋਰ ਮੈਂ ਹੁਣ ਅੱਗੇ ਲਾਉਣਾ ਹੈ, ਠੀਕ ਹੈ। ਅਵਜੂਦ ਘਟਦੇ ਨਾ ਮੰਨਿਆਂ ਦੇ, ਇਹ ਜਤੋਈ ਨੂੰ ਪੁੱਛੀ ਉਹ ਪਰਸੋਂ ਆਈ ਜੇਲੋ, ਬਾ ਕਿੰਨੇ ਮਹੀਨੇ ਦਾ 100 ਹੁੰਦਾ, ਤਵੱਜੋ ਹੈ। ਮਾਤਮੀਆਂ ਦੀ ਦੁਆਵਾਂ ਨਾਲ ਜ਼ਾਕਰ ਮੌਲਵੀ ਬਚੇ ਨੇ, ਕਦੀ ਕਿਸੇ ਮਾਤਮੀ ਅਤੇ ਬਾਨੀ ਦੀ ਬਦਦੁਆ ਨਾ ਲੈਣਾ, ਮੌਲਾ ਦੀ ਕਸਮੇ ਖਤਰਨਾਕ ਨੇ। ਤਵੱਜੋ, ਮੈਂ ਸ਼ੇਰ ਪੜ੍ਹਨ ਲੱਗਾ। ਜਰਨੈਲ ਹਮਲਾ ਕਰਦਾ ਨਾ, ਬਹਾਦਰ ਹਮਲਾ ਕਰਦਾ ਅਤੇ ਬਹਾਦਰ ਉਹਦੇ ਪਿੱਛੇ ਲੱਗ ਕੇ ਮੁਰੀਦਨ ਨੱਸਦਾ ਨਹੀਂ, ਵੱਜਦਾ ਨਹੀਂ, ਯਾਨੀ ਬਹਾਦਰ ਹਮਲਾ ਕਰੇ ਅਤੇ ਬੁਸ ਦਿਲ ਦੇ ਪਿੱਛੇ ਲੱਗ ਕੇ ਬਹਾਦਰ ਨੱਸਦਾ। ਮੈਂ ਜਵਾਨਾਂ ਤੇਰੇ ਵਾਸਤੇ ਪੜ੍ਹਨਾ ਪਿਆ ਸ਼ੇਰ, ਬਹਾਦਰ ਹਮਲਾ ਕਰੇ ਬੁਸ ਦਿਲ ਦੇ ਪਿੱਛੇ ਲੱਗ ਕੇ ਬਹਾਦਰ ਨੱਸਦਾ ਨਹੀਂ, ਉਹ ਹੱਸਦਾ, ਉਹ ਹੱਸਦਾ। ਸ਼ਬੀਰ ਦਾ ਜਰਨੈਲ ਵੀ ਕੀ ਜਾ ਤੇ ਹੱਸੇ, ਸੁਣਾਵਾਂ ਜਗ੍ਹਾ ਕਿਹੜੀ ਜਗ੍ਹਾ, ਹਾਂ ਮੌਲਾ ਜਦ ਮੈਦਾਨ ਚ ਆਏ ਜਾਮਿਆਂ ਦੇ ਬਾਜ ਬਜ ਗਏ, ਹਰ ਬਜ ਆਵਾਜ਼ ਆਵੇ ਲੱਗਦਾ ਖੁਰਿਆ ਗਿਆ ਅਲੀ, ਸ਼ਬੀਰ ਦਾ ਜਰਨੈਲ ਹੱਸ ਪਿਆ ਭਜਦੇ ਹੋਏ ਖਨਜ਼ੀਰ ਵੇਖ ਕੇ, ਆਓ ਜੀ ਮੇਰਾ ਛੋਟਾ ਭਾਈ ਅੱਬਾਸ ਜੀ ਕਰਾਂ, ਅਮਜਦ ਸਾਹਿਬ ਉਰਾ ਹੋਣਾ, ਆਜ਼ਾਦ ਆ ਰਹੇ ਨੇ, ਇਹ ਮੁਲਕ ਇਕੱਠਾ ਹੈ, ਇੱਥੇ ਬਹਿ ਕੇ ਤੂੰ ਵੀ ਦੋ ਸ਼ੇਰ ਸੁਣ ਲੈ ਸੀ, ਜਿਹਦੇ ਕੋਈ ਨਹੀਂ ਡਰ, ਸੁਣਾਈਏ ਸ਼ੇਰ, ਫਿਰ ਇਹਦੀ ਫਰਮਾਇਸ਼ ਪੂਰੀ ਕਰੀਏ ਭਾਈ ਦੀ। ਸੀਨੇ ਉੱਤੇ ਲਿਖਿਆ ਹੁਣ
ਉਹਦੇ ਲੁਕਣਾ ਵੇਖ ਮੇਰੇ ਲੋ ਵੇਖੜਦਾ ਤੇ ਮੈਂ ਪਿਆ ਸੀਨੇ ਉੱਤੇ ਲਿਖਿਆ ਓ ਮੇਰੇ ਮੌਲਾ ਦਾ ਨਾਂ सर्वर के मददगार विकट घाट काटन को हर जगत सिरे हर मुक्तर को बसावते हैं जरियन पद छतरदाय हर मन मोज फरियाद बी तालब के नंद कठिन मुश्किल मुहावते हैं जेंदे सीने ਕਦਮ ਦੀ ਸੀਡੀ ਸੁਣੀ ਆਈ ਆ ਮੁਰੀਦ 94 ਦੀ ਜੇ ਖਰਜ਼ ਦਾ ਪਤਾ ਹੀ ਨਾ ਤੇ ਤਕੜਾ ਰਮੀ ਤਾਂ ਬੇਟਾ ਹਸਨ ਹੁੰਦਾ ਜੇ ਜ਼ਹਰਾ ਜਈ ਬਰੋਜ਼ੇ ਮਹਿਸ਼ਰ ਜਿੱਧਰ ਵੀ ਦੇਖੋ ਅਲੀ ਅਲੀ ਕਾ ਹੀ ਸ਼ੋਰ ਹੋਗਾ ਤਬਰਾਬਾਜ਼ੀ ਕੀ ਹੋਗੀ ਵਹਾਂ ਮਲੰਗੋ ਕਾ ਜ਼ੋਰ ਜਿਸੇ ਸਭ ਪਹਿਲੇ ਜਹਨਮ ਮੇ ਧਕੇਲਾ ਜਾਏਗਾ ਯਕੀਨ ਆਬਿਦ ਕੋ ਵੋ ਬੰਦਾ ਫਿਦਕ ਕੀ ਮਲਕਾ ਕਾ ਚੋਰ ਮੈਂ ਪ੍ਰਚਾਰ ਕੀਤਾ ਜ਼ਿੰਦਗੀ ਦਰਾਜ ਮੰਗਣੇ ਸੇ ਪਹਿਲੇ ਦਿੱਤਾ ਹੈ ਅਲੀ ਕਾ ਲਾਲ ਜ਼ੋਰ ਲੱਗਣ ਲੱਗੀ ਹੋਈ ਲਾਈਏ ਨਾ ਆ ਘਰ ਬਹਿ ਕੇ ਜਿਹੜੇ ਦਮਾ ਤਫਰੀਕ ਕਰਦੇ ਨੇ ਨਾ ਬੱਕਰੀ ਚੋਰੀ ਸਿਪਾਹੀ ਫੋਨ ਕਰੇ ਨਾ ਬਥਾਣੇ ਆਉਣੇ ਘਰਦਿਆਂ ਨਾਲ ਤਾਂ ਟੁੱਕਰ ਤੇ ਖਾ ਲੈਣ ਦੇ ਮੈਂ ਇਮਾਮ ਹੁਸੈਨ ਦੀ ਕਸਮ ਹੈ ਮੈਂ ਬਾਵਜੂ ਮੈਂਬਰ ਤੇ ਹਾਂ ਤੁਹਾਡੀ ਇੱਜ਼ਤ ਦੀ ਕਸਮ ਹੈ ਜੇ ਮੈਂ ਉਹਨਾਂ ਇੰਟੈਲੀਜੈਂਟਸ ਵਾਲਿਆਂ ਕੋਲੋਂ ਪੁੱਛੀ ਵੀ ਤੁਸੀਂ ਮੈਨੂੰ ਕਿਤੇ ਲੈ ਚੱਲੇ ਮੈਂ ਲਾ ਛੱਡੋ ਮੈਨੂੰ ਛੱਡ ਦਿਓ
ਉਹ ਮੈਂ ਆਖਿਆ ਮਰਨੋਂ ਅੱਗੇ ਤੇ ਲਾਣਾ ਕੋਈ ਨਹੀਂ, ਤੇ ਹੁੰਦਾ ਕੀ ਹੈ, ਮੁਸ਼ਕਿਲ ਬਣ ਜਾਏ ਤੇ ਕੀ ਹੁੰਦਾ ਹੈ, ਬੋਲੋ ਕੀ ਹੁੰਦਾ ਹੈ, ਵਿੱਚ ਮੁਸ਼ਕਿਲ ਦੇ ਦੁਆ ਕਰੋ ਸੈਯਦ ਨੂਰ ਹਸਨ ਸ਼ਾਹ ਨੂੰ ਮੌਲਾ ਸਿਹਤ ਕਾਮਲਾ ਅਜਲਾ ਤਾ ਫਰਮਾਵੇ, ਔਰ ਉਹਨਾਂ ਦੇ ਪੁੱਤਰਾਂ ਹਬੀਬ ਸ਼ਾਹ ਸਲਮਾਨ ਸ਼ਾਹ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਰੱਬ ਕੋ ਮਿਲਣਾ ਹੀ ਰੱਬ ਕੋ ਸੁਣਨਾ, ਰੱਬ ਕੋ ਮਿਲਣਾ ਹੀ ਸ਼ੁਰੂ ਕਰਾਂ। ਫਿਰ ਪੱਪੂ ਸ਼ਾਹ ਜੀ ਹੱਕ ਤਲਫੀ ਹੋ ਜਾ ਸੀ, ਮੇਰਾ ਇੱਕ ਬਜ਼ੁਰਗ ਹੈ, ਇੱਕ ਮੇਰਾ ਦੋ ਮੇਰੇ ਛੋਟੇ ਭਾਈ ਨੇ, ਮੈਂ ਲਮਾਨ ਨਹੀਂ ਕਰਨ ਲੱਗਾ, ਮੈਂ ਕਰੀਬ ਤੋਂ ਪੜ੍ਹ ਬੰਦ ਜ਼ਰਾ ਸੁਣਨਾ। ਪੀਰ ਨਾਸਰ ਸ਼ਾਹ ਜੀ, ਮੈਂ ਫਿਰ ਬੰਦ ਪੜ੍ਹ ਲਾ। ਦੋ ਦਰਦ ਮੈਂ ਮਾਸੂਮਾਂ ਦੇ ਪੜ੍ਹਨ ਲੱਗਾ, ਯਾਨੀ ਜਿਹੜੀ ਮਖਸੂਸ ਮੇਰੀ ਮਾਲਕਾ ਹੈ, ਮੇਰੀ ਮੁਰਸ਼ਦਾਦੀ ਜਿਹਦੇ ਹੱਥੇ 'ਚ ਮੇਰੀ ਜਾਨ, ਉਸ ਆਜ਼ਾਦੀ ਦੇ ਦੋ ਦਰਦ। ਅਗਰ ਲੰਬਾਨ ਕਰਾਂ ਇਨਸਾਫ ਨਹੀਂ ਹੋਣਾ, ਛੋੜਨ ਲੱਗਾ। ਪਹਿਲਾ ਦਰਦ ਚਾਚਾ ਪਾਣੀ, ਪੀਰ ਨਾਸਰ ਸ਼ਾਹ ਬਚਦੇ ਜੀ ਨਹੀਂ, ਅੱਬਾ ਸਰਦਾਰ ਦੀ ਆਵਾਜ਼ ਹੈ, ਪਿਓ ਕੋਲ ਚੱਲ। ਮੈਂ ਆਉਂਦਾ, ਅੱਬਾਸ ਅੰਦਰ ਗਿਆ ਤੇ ਅੱਬਾਸ ਆਈ, ਗਦਾ ਹੁਸੈਨ ਬਾਹਰ ਆਇਆ ਤੇ ਅਲੀ ਆਈ। ਬਾਹਰ ਆਇਆ ਤੇ ਅਲੀ ਆਈ, ਮੇਰੇ ਅੱਕਾ ਅੱਬਾਸ ਤੋਂ ਡਿੱਠ, ਮੇਰੇ ਅੱਕਾ ਦੀ ਆਵਾਜ਼ ਆਈ, ਅੱਬਾਸ ਆਖਰ ਅਲੀ ਦਾ ਪੁੱਤਰ ਹੈ। ਵਿਖਾਵਣ ਲੱਗਾ ਜੁਰਤ ਅਮਜਦ ਜ਼ਿੰਦਗੀ, ਉਹ ਵੀ ਇੰਨੇ ਸਰ ਚ ਆਇਆ
ਰੋਕਿਆ ਦਾ ਮੈਂ ਕਿਆ ਕਰਾਂ ਅਲੀ ਦਾ ਜੋ ਪੁੱਤਰਾਂ ਤੂੰ ਮੁਹੰਮਦ ਦਾ ਬਹਾਦਰ ਤੇ ਸਾਬਰ ਪੁੱਤਰ ਹੈ ਮੈਨੂੰ ਜ਼ੈਨਬ ਦੇ ਬੈਣ ਬਹਾਨ ਨਹੀਂ ਦਿੰਦੇ ਅਕਬਰ ਦਾ ਕਾਤਲ ਹੱਸਦਾ ਹੈ ਮੇਰੇ ਅੱਖਾਂ ਦੀ ਆਵਾਜ਼ ਹੀ ਅੱਬਾਸ ਮੇਰੇ ਨੇੜੇ ਆ ਇਹਨਾਂ ਨੂੰ ਮਾਰ ਅਗਾਂਹ ਲੜ ਮਾਰ ਇਹਨਾਂ ਨੂੰ ਪਰ ਮੇਰੇ ਨਾਲ ਗੱਲ ਸੁਣ ਲੈ ਜੀ ਆਕਾ ਹੁਕਮ ਫਰਮਾਓ ਮੇਰੇ ਅੱਖਾਂ ਦੀ ਆਵਾਜ਼ ਹੀ ਇਹਨਾਂ ਨੂੰ ਤੂੰ ਮੈਦਾਨਾਂ 'ਚ ਮਾਰਨਾ ਹੈ ਇਹਨਾਂ ਜ਼ੈਨਬ ਨੂੰ ਬਾਜ਼ਾਰਾਂ 'ਚ ਮਾਰਨਾ ਹੈ ਮੈਂ ਸਦਕੇ ਬਿਸਮਿਲਲਾ ਕਰਾਂ ਮੈਂ ਸਦਕੇ ਜਾਵਾਂ ਤੂੰ ਇਹਨਾਂ ਨੂੰ ਮੈਦਾਨਾਂ 'ਚ ਮਾਰਨਾ ਇਹਨਾਂ ਤੇਰੀਆਂ ਭੈਣਾਂ ਨੂੰ ਗਲੀਆਂ ਬਾਜ਼ਾਰਾਂ 'ਚ ਮਾਰਨਾ ਲਹਿ ਗਏ ਹਥਿਆਰ ਲਹਿ ਗਏ ਅੰਦਰ ਆਏ ਪਿਓ ਵਾਲੀ ਤਲਵਾਰ ਰੱਖੀ ਸੀ ਪਿਓ ਵਾਲਾ ਖੋਦ ਰੱਖਿਆ ਸੀ ਜ਼ਿਰਾ ਲਹਾਈ ਸੀ ਬਿਲਕੁਲ ਨੇਜ਼ਾ ਨੱਪਿਆ ਸੀ ਲਬਾਬਾ ਮੇਰੇ ਕਰੀਬ ਆ ਇਹ ਚਾਦਰ ਮੇਰੀ ਦੋ ਕਰ ਦੋ ਹੋਈ ਮੇਰੀਆਂ ਅੱਖੀਆਂ ਬੰਨ ਸਰਕਾਰੇ ਲਬਾਬਾ ਅੱਖੀਆਂ ਬਣੀਆਂ ਫਜ਼ਲ ਮੇਰੇ ਹੱਥ ਬੰਨ ਫਜ਼ਲ ਹੱਥ ਬੰਨਣ ਇੱਕ ਲੜ ਲੰਬਾ ਰੱਖ ਹੁਣ ਮੈਨੂੰ ਸ਼ਬੀਰ ਕੋਲ ਲੈ ਚੱਲ ਜਦੋਂ ਸ਼ਬੀਰ ਡਿੱਠਾ ਇਹ ਕੀ ਬਣ ਕੇ ਆਏ ਮੇਰੇ ਅੱਖਾਂ ਦੀ ਆਵਾਜ਼ ਆਈ ਮੈਨੂੰ ਦੋ ਸਵਾਲਾਂ ਦੇ ਜਵਾਬ ਦੇ ਜਦੋਂ ਮੱਕੇ ਉੱਟਰੇ ਹਾਂ ਮੂਸਲੇ 'ਚ ਕਿਤਨੀ ਫੌਜ ਆਈ ਗੱਲ ਸਮਝਣੀ ਜਦੋਂ ਮੱਕੇ ਉੱਟਰੇ ਹਾਂ ਮੂਸਲੇ 'ਚ ਕਿਤਨੀ ਫੌਜ ਆਈ ਮੇਰੇ ਅੱਖਾਂ ਫਰਮਾਇਆ 1.5 ਲੱਖ ਬਾਲ ਬਾਗ 'ਚ ਆਇਆ ਕਾਇਓ ਫੌਜਾਂ ਕਿੰਨੀਆਂ ਆਈਆਂ ਬਾਲ ਬਾਗ ਕਿਤਨੀਆਂ ਆਣ ਮੰਜ਼ਲੇ ਸੌਕ 'ਤੇ ਅਸੀਂ ਪਹੁੰਚੇ ਉਹਨਾਂ ਆਖਿਆ 3 ਲੱਖ ਇਹ ਕਿੱਦਾਂ ਡਰ ਆਈ ਆਏ ਹਾਏ ਹਾਏ ਹਾਂ ਇਹ ਕਿਸ ਦਾ ਡਰ ਆਈ ਸੈਯਦਾ ਦਾ ਤੇਰਾ ਅੱਗੇ ਆਏ ਕੂਫੇ 'ਚ ਕਿਤਨੀ ਫੌਜ ਆਈ ਮੌਲਾ 6 ਲੱਖ ਬਸਰੇ 'ਚ ਕਿਤਨੀ 7 ਲੱਖ ਇਹ ਕਿੱਦਾਂ ਡਰ ਆਈ ਮੌਲਾ ਤੇਰਾ ਮੇਰੇ ਅੱਖਾਂ ਦੀ ਆਵਾਜ਼ ਪਈ ਆਉਂਦੀ ਤੇਰਾ ਡਰ ਹੋਵੇ ਆ ਤੇ ਮੱਕੇ ਗੱਲ ਮੁੱਕ ਜਾਵੇ ਆ ਅਸੀਂ ਅਲੀ ਦੇ ਪੁੱਤਰਾਂ ਤੇਰੇ ਨਾਲ ਹਾਂ ਹੁਣ ਮੇਰੇ 'ਤੇ ਮਿੰਨਤ ਲਾ ਉਮਰ ਬਿਨ ਸਾਦ ਨੂੰ ਮੇਰਾ ਡਰ ਹੈ ਅੱਬਾਸ ਰੋਕਿਆ ਦੇ ਨੇ ਲੜ ਨੱਪ ਲੈ ਮੇਰੀਆਂ ਅੱਖੀਆਂ ਬਣੀਆਂ ਹੋਈਆਂ ਨੂੰ ਉਮਰ ਬਿਨ ਸਾਦ ਦੇ ਕੋਲ ਮੈਨੂੰ ਲੈ ਚੱਲ ਉਮਰ ਬਿਨ ਸਾਦ ਨੂੰ ਆ ਕੇ ਇਸ ਦਾ ਡਰ ਰਹੀ ਇਹੋ ਅੱਬਾਸ ਇਸ ਨੂੰ ਜੰਗਲ 'ਚ ਲੈ ਕੇ ਮਾਰ ਛੋੜ ਪਰ ਮੇਰੀ ਇੱਕ ਸ਼ਰਤ ਮੇਰੇ ਅੱਖਾਂ ਦੀ ਆਵਾਜ਼ ਅੱਬਾਸ ਕਿਹੜੀ ਸ਼ਰਤ ਉੱਚਾ ਰੋਕਿਆ ਦਾ ਮੇਰੇ ਮਰਨ ਦੇ ਬਾਅਦ ਕੋਈ ਬੰਦਾ ਜ਼ੈਨਬ ਦੇ ਖੈਮੇ 'ਚ ਨਾ ਜਾਵੇ ਅੱਬਾਸ ਕਿਰਦਕਾਰੇ ਵਫਾ ਅਰਜ਼ੁਮੰਦ ਹੈ ਇਤਨੇ ਖੁਦੀ ਪਸੰਦ